तुसी सुन रहे हो चावला न्यूज नेटवर्क टोरंटो CNN टोरंटो। दोस्तों वॉइस ऑफ सिटी 1320 AM ते सरदार गुरनाम सिंह जी कीदा जुड़ चुके ने, आओ फिर उन्हां नाल गलबात करांगे। कीदा साहब वेलकम जी, आयां नूं स्वागत है, सति श्री अकाल। सति श्री अकाल चावला साहब, सति श्री अकाल सारे दर्शकां नूं, सारे श्रोतां नूं जी धन्नवाद सारां दा, सति श्री अकाल, आदाब ते नमस्कार जी। की हाल चाल, ठीक ठाक हो? हां चावला साहब बहुत वधिया, तुसीं सुणाओ ठीक हो? संयुक्त किसान बाबे दी कृपा चढ़दी कला, संयुक्त किसान मोर्चे वल्लों अज काला दिन मनाया जा रहा है। दिल्ली हाई कोर्ट वल्लों दखल देण तों इनकार। काले दिन दीआं बहुत सारीआं यादां ताजीआं हो जांदीआं ने। तुहानूं पता है कि पंथ रतन फकरे कौम, पद्म विभूषण किसानां दे मसीहा सरदार प्रकाश सिंह बादल होणां दी सरकार सी, ते लोक उदों वी कालीआं झंडीआं दिखाउंदे सी इहनां नूं। हां जी, उह संगत दर्शन वेले कालियां पग्गां नहीं सी बन्न दिंदे, इह कालियां पेंटां नहीं सी पाउण दिंदे, इह बड़ा कुछ जदों पढ़न सुणन नूं मिलदा सी, याद है? जवाहर लाल नहरू की सरकार सीगी, दिल्ली दे लाल किले दे विच अकालियां ने कालियां झंडियां दिखाउणियां सी, ते इन्हां नूं हर तरीके दे नाल जिहड़ा सी जिवें उह पाबंदियां ला दित्तियां गईआं सी। और इतिहास दे विच दर्ज है, मैं पन्ना मोड़ के रखा किताब, शायद डॉक्टर हरजिंदर सिंह दलगीर होना दी है जां कोई होर है, कि इन्होंने काले गुब्बारे छड़े सी उस वक्त ऐन जवाहर लाल नहरू के बिल्कुल सामने। क्या बात है, मतलब उस वक्त समय बदल गया वाली गल सी ना, वक्त बदल गया। तो काला दिन, दिल्ली हाई कोर्ट वालों दखल देने तो इनकार, की कहना चाहोगे? दिल्ली हाई कोर्ट को गई सी दिल्ली पुलिस चावला साहब, क्योंकि मार्च करने की भी गल चल रही है, मार्च भी करने किसान मार्च को रोकने वास्ते कहता दिल्ली पुलिस ने, दिल्ली पुलिस हाई कोर्ट के रोकने वास्ते गई थी कि इन मार्च में रोका जाए, पर उन्हें कहा कि पहला ही मामला मानजोग सुप्रीम कोर्ट के को है, यह उन्होंने नोटिस है, असं दखल नहीं दे सकते इस मामले। अज का दिन तुम याद कराया पुराना दिन, अज का दिन थोड़ी जी गल आप होर भी कर लीए, अज तो वैसे काला दिन है, काला दिवस है। अज के दिन दरबार साहब के हमले तो पहला इंदिरा गांधी के अकाली आगुआ विचकार मीटिंग हुई थी 26 मई 1984 चावला साहब। उस मीटिंग यह तय नहीं करा सके कि दरबार साहब से हमला ना किया जाए, अकाली आगू साढ़े तो सगों दरबार साहब से हमला तो उस बाद हो गया। अज के दिन 26 मई 1985 लौंगोवाल अकाली दल ने अपना अकाली दल कायम रखने लिए मतबाद किया, बाबा जगिंदर सिंह ने नाता तोड़ लिया, जगिंदर सिंह बाबा जान रहे बहुत सारे थाने जी है। अज के दिन चावला साहब 26 मई 1988 मीरी पीर का कंसैप्ट है, दरबार साहब अपने दिता हुआ, गुरु साहब ने कट्ठे सियासत धर्म से सियासत को कट्ठा रखा गया, धर्म उच्चा से सियासत नीवी होंगी सी, हेठा होंगी धर्म के। अज जी कि भारत सरकार ने धर्म से सियासत को अद करने बारे ऑर्डर जारी किया, अगर दिन यही है। अज के दिन काला दिवस मनाया जा रहा भारत में किसान वालों, इस काले दिवस में 12 के करीब सियासी पार्टियां, 13 हो गई आम आदमी पार्टी, 14 हो गई BSP, इस तो अलावा होर लैफ्टिस्ट खब्बे पक्षी 4-5 पार्टियां है, वह भी तकरीबन 20 तो लैके 21 तक सियासी पार्टियां वालों इस समर्थन दिता हुआ। अज का काला दिन जोड़ा है वो काफी कामयाब रहने की संभावना हैगी, पूरा इतिहासक दिन होगा, क्योंकि केंद्र सरकार के खिलाफ यह बड़ा बड़ा फैसला है किसानों का, तो डट के वो खड़े हुए हैं। चावला साहब, मनुखी अधिकार कमिशन वालों हरियाणा, दिल्ली ते यूपी सरकार नूं नोटिस जारी करदिआं कहा है कि किसान कोविड के बावजूद क्यों बैठे हैं धरने ते, की कहना चाहोगे? चलो सर, मनुखी अधिकार कमिशन याद आ गया, आपां इत्थे चर्चा काफी करते रहे हैं मनुखी अधिकार कमिशन की, भी उन्हें अगे तक इन्नी जाना चली गई उ दिल्ली बॉर्डर के उपर, किसान ठंड में मर रहे हैं, उस ठंड च उस वेले ते बाद गर्मी नाल मर रहे हैं, पर मनुखी अधिकार कमिशन पता नहीं कित्थे सुत्ते पए आ, हम जागे आ, जागे आ मेरे, क्योंकि मनुखी अधिकार कमिशन भी जे कमिशन भी ना वो भी सियासतों के ही रल गल हो गए हैं। चावला साहब, जिदा निशा घुलाटी हुई है पंजाब के महिला कमिशन की चेयरपर्सन,
सियासत अलग अलग हुई होगी, इदा ही सियासत अलग अलग कौमी जो मनुखी अधिकार कमीशन वह भी हो ही गया। जो लग्या पता भी हूं तो गल अगे बढ़ रही है, तो हूँ किसान फिर उग्र हो गए काले दिवस हो गए। इस संबंध में उन्होंने दिल्ली हरियाणा यूपी सरकार पूछे नोटिस कर देकर कि दसो तुम जो किसान बैठे उ मोर्चे के उपर कोविड नहीं फैल रहा, जे पिंड कोविड नहीं जा रहा, पता लग्या भी इन्ने किसान मर चुके हैं, बारे क्यों नहीं उन्होंने उठा रहे उतों, क्यों नहीं उन्होंने बारे कोई फैसला कर रहे। यह मनुखी अधिकार कमीशन वालों पूछा गया, पर मनुखी अधिकार कमीशन जे एडे बड़े दिल्ली सरकार केंद्र सरकार वालों एडे बड़े घाण किए जा रहे हैं, मनुखता का घाण किया जा रहा, उस संबंध में वो चुप्पी है। चल रहा मनुखी अधिकार कमीशन ने यह पूछा कि कोरोना जड़ा है किसान दे करके पिंड च नहीं जा रहे, तो होर बड़े होर कुछ हो रहा उ आसे पास जी तुम गल की है, उदो इन अखा से कोई खोपे होर लगे हुए ने? एक बड़ा वाला क्वेश्चन है। हाँ जी, वो बड़ा वाला क्वेश्चन पिंडा दे विच लोग रह रहे ने, तो हाई कोर्ट ने कहा कि तुम एक पिंड बना के रह रहे हो तो सानू कोई इतराज नहीं, तुम एहतियात वरतो, तो वह एहतियात वरत रहे ने, नियमों को फॉलो कर रहे। मनुखी अधिकार कमीशन ने जेकर यह कार उन्होंने ये फिर मंगया उन्होंने कोलों के क्यों जा रहे हैं, तो उन्होंने ये पूछना चाहिए सी कि इत्थे किन्ने किसान जिहड़े ने शहादत दा जाम पी गए ने, पिन पॉइंट ये होना चाहिए सी कि सरकार की कर रही है, क्यों नहीं सरकार इन्होंने मंगा मान रही। जे मनुखां दे अधिकारां दी गल करन वाली ये मनुखी संस्था होंदी तां ते जे सरकारां दी तर्जमानी करन वाली है तो फिर उही लिखिया पढ़ना है, जिवें उह सरसे वाले साध दी अरदास करन वाले पहला चिट्टे बाणे दे विच सीगा, उह गल नहीं बनी, फिर नियंग वाले बाणे दे विच लाता भी हुण गल बनूगी, उहनूं भी एक सक्रिप्ट लिख के दित्ती गई। जे इहनां नूं सक्रिप्ट लिख के दित्ती जाणी है तो फिर इहनां ने इही पढ़नी है। खैर एनीवे, ट्विटर ते फेसबुक दा चर्चा भारत विच चलदा पिया। हाँ जी, ट्विटर ते फेसबुक साडे मुताबक काम करे नहीं तो भारत विच हो जाणगे बंद। केंद्र दी भाजपा सरकार दा ये जिहड़ा है बयान, इसनू अखबारां पढ़िए पंजाबी दीआं विच जां होर तुगलकी फरमान दे नाल जुड़ के वेख्या जा रहा है। ट्विटर ते फेसबुक साडे मुताबक काम करे नहीं तो भारत विच बंद हो जाणगे, की बिल्कुल सही खबर यही है जां इसनू ट्विस्ट भी कीता गया? नहीं, चल साहब सही खबर यही है, जेकर तुसी ना जेकर तुसी भारत सरकार वालों बनाए गए नियमों अनुसार नहीं चलते तो यह बंद हो जाएंगे। कल तक सीगा उन्होंने सीमा सी, कल तक बिना तुसी भारत वालों बनाए गए किसी तीन महीने पहले बनाए थे नियम, कोई नियमों अनुसार तुसी अपनी सोध कर लो, अपनी नीति में एक नोडल अफसर लाओ, सरकारी अफसर जिहड़ा तुहाडा अफसर होवे वो भारत में भी होना चाहिए, तो एक जेकर सानू कोई इंतराज है तुहाडी किसी बंदे ने ट्वीट या कोई पोस्ट की है सानू इंतराज है तुम असं तुम नोट देकर उन्होंने 30 घंटे बाहर कर देंगे, 30 to 35 घंटे वो तुम उतारना होगा। जेकर कोई पोस्ट गलत पाँगा है साढ़े प्रति देश देश प्रति कोई पोस्ट गलत पाँगा जम प्रति कोई पोस्ट गलत पाँगा वो जिम्मेवारी जाइट है मालिक जिम्मे ट्विटर का मालिक है, जिम्मे फेसबुक का मालिक है, इंस्टाग्राम का मालिक है, वो मालिक जिम्मेवार होंगे उन्होंने खिलाफ केस दर्ज हो सकता है। ये कहा उन्हें तुम जिम्मेवार हो गए, जेकर कोई गलत प्रचार भारत के बारे करता है तो तुम जिम्मेवार हो गए, पूरी तरह उन्होंने निहत्थे कर दिता गया इस नियम अनुसार, जिमें कि स्पैशल तौर पर बनाई गई होगी केंद्र की भाजपा सरकार खिलाफ लोग बहुत बोल रहे हैं, तो ट्विटर उत्ते बहुत ज्यादा सरकार की थूच हो रही है, बहुत ज्यादा हो रही है, तो फेसबुक से भी हो रही है, इंस्टाग्राम से भी हो रही है, भी इस तरह लोगों को किवें हटाया जाए। तो हुण गोदी मीडिया हैगा झूठ फैलाउण दे विच पूरा जोर ला रहा, फेक खबरां दिखाउण दा पूरा जोर ला रहा, जो फेक खबरां ही दिखाईआं जाण सूचना जिहड़ी हैगी आ साडे मुताबिक की जावे पूरे भारत विच, सोशल मीडिया जो आ रहा यूट्यूब ते जो आ रहा वो जिहड़ी कि ना जाए सच ना जाए, ये उन्हां दे मन दी अंदर दी भावना हैगी सरकार दी शायद, इसे करके कल तक का नोटिस सीगा, अज बंद भी हो सकते हैं जेकर ना मने, पर ट्विटर ने कहा ते फेसबुक ने कहा असं कोशिश कर रहे हैं कि असं उन्हां मुताबिक चलीए, पर जेकर चलन भी तो चल रहा साहब किसी भी मामले में। हुण देखो जिहड़ा ये हैगा टूर किट मामला हैगा,
ਹੁਣ ਟਵਿੱਟਰ ਨੇ ਕਿਹਾ ਕਿ ਮੈਨੂਪੁਲੇਟਡ ਮੀਡੀਆ ਹੈਗਾ ਤੇ ਟਵਿੱਟਰ ਦੇ ਖਿਲਾਫ ਉਹ ਕਾਰਵਾਈ ਕਰ ਸਕਦੇ ਆ ਹੁਣ ਅੱਗੇ ਜੇਕਰ ਇਹ ਕਾਨੂੰਨ ਨਿਯਮ ਲਾਗੂ ਹੋ ਜਾਂਦੇ ਆ ਤਾਂ ਟਵਿੱਟਰ ਦੇ ਖਿਲਾਫ ਕਾਰਵਾਈ ਹੋ ਸਕਦੀ ਸੀ ਕਿ ਸਾਡੇ ਸੰਬਿਤ ਪਾਤਰਾ ਵੱਲੋਂ ਟੂਰਕਿਸਟ ਮਾਮਲੇ ਚ ਬੋਲੇ ਗਏ ਤੁਸੀਂ ਕਿਵੇਂ ਕਹਿ ਸਕਦੇ ਹੋ ਕਿ ਫਰਜ਼ੀ ਹੈ ਤੇ ਗਲਤ ਹੈ ਇਹ ਹੇਰ ਫੇਰ ਵਾਲਾ ਮੀਡੀਆ ਹੈਗਾ ਤੁਸੀਂ ਕਿਵੇਂ ਕਹਿ ਸਕਦੇ ਹੋ ਤਾਂ ਚਾਵਲਾ ਸਾਹਿਬ ਏਦਾਂ ਹੋ ਸਕਦਾ ਤੇ ਅੱਜ ਦੇ ਕਈ ਅਖਬਾਰਾਂ ਵੱਲੋਂ ਪੂਰੀ ਦੇਰ ਛਾਪੀ ਗਈ ਆ ਟਵਿੱਟਰ ਫੇਸਬੁੱਕ ਇੰਸਟਾਗ੍ਰਾਮ ਵਟਸਐਪ ਤੇ ਹੋਰ ਟੈਲੀਗ੍ਰਾਮ ਵਰਗੇ ਹੈਗੇ ਆ ਕਾਫੀ ਮੰਚ ਹੈਗੇ ਜਿਹੜੇ ਕਿ ਬੰਦ ਹੋ ਸਕਦੇ ਜੇਕਰ ਨਾ ਮੰਨੀ ਉਹਨਾਂ ਨੇ ਇਹ ਨੀਤੀ ਚਾਵਲਾ ਸਾਹਿਬ ਜੀ ਚਲੋ ਇੱਕ ਨਹੀਂ ਦੋ ਨਹੀਂ ਤਿੰਨ ਨਹੀਂ 13,500 ਕਰੋੜ ਦੀ ਭਾਰਤ ਨਾਲ ਠੱਗੀ ਮਾਰਨ ਵਾਲਾ ਮਿਹਲ ਚੌਕਸੀ ਪਤਾ ਹੋਇਆ ਸੀਗਾ ਲਾਪਤਾ ਲੱਗਾ ਹੋਣ ਦੀ ਖਬਰ ਆਈ ਸੀ ਐਟੰਗਾ ਵਿੱਚੋਂ ਖਬਰ ਮਿਲੀ ਉਹਦੀ ਕੋਈ ਕਿ ਸਟਿਲ ਲਾਪਤਾ ਨੇ ਜਨਾਬ ਚਲੋ ਸਰ ਉੱਥੇ ਦੀ ਸਰਕਾਰ ਵੱਲੋਂ ਜੋ ਖਬਰ ਲੱਗੀ ਹੈ ਨਾ ਉੱਥੇ ਸਰਕਾਰ ਵੱਲੋਂ ਕੁਝ ਨਿਯਮਾਂ ਅਨੁਸਾਰ ਇਸ ਨੂੰ ਦਿੱਤੀ ਗਈ ਸੀ ਨਾਗਰਿਕਤਾ ਉੱਥੇ ਦੇ ਨਾ ਪੈਸੇ ਪੂਸੇ ਭਰ ਕੇ ਨਾਗਰਿਕਤਾ ਮਿਲੀ ਨਾ ਪੈਸੇ ਕਾਹੀ ਭਰਨੇ ਪੈਂਦੇ ਆ ਇਹਨਾਂ ਦੇ ਵਿੱਚ ਇਹਨੂੰ ਉੱਥੇ ਮਿਲ ਗਈ ਸੀ ਨਾਗਰਿਕਤਾ ਤੇ ਕੁਝ ਹੋਰ ਨਿਯਮ ਵਿਧਾਨ ਸੀ ਜਿਹਨਾਂ ਮੁਤਾਬਕ ਇਸ ਨੂੰ ਕੰਮ ਕਰਨਾ ਬਣਦਾ ਸੀਗਾ ਸ਼ਾਇਦ ਉਹ ਨਿਯਮ ਵਿਧਾਨਾਂ ਦੇ ਵਿੱਚ ਉਹ ਪੂਰਾ ਨਹੀਂ ਉਤਰ ਰਿਹਾ ਸੀਗਾ ਤੇ ਪਰ ਉਹ ਗੱਡੀ 'ਚ ਜਾ ਰਿਹਾ ਸੀ ਤੇ ਦੇਖਿਆ ਗਿਆ ਅਚਾਨਕ ਗਾਇਬ ਹੋ ਗਿਆ ਕਿਹੜੇ ਪਾਸੇ ਗਿਆ ਜਿੱਥੇ ਪਤਾ ਨਹੀਂ ਲੱਗਿਆ ਹੈਗਾ 13,500 ਕਰੋੜ ਦਾ ਇਹ ਹੈਗਾ ਤੇ ਉਹਦਾ ਸਾਥੀ ਇੱਕ ਨੀਰਵ ਮੋਦੀ ਵੀ ਹੈਗਾ ਜਿਹੜਾ ਕਿ ਬਾਹਰ ਹੈਗਾ ਜੇਲ੍ਹ ਦੇ ਬੰਦ ਹੈਗਾ ਤੇ ਇਹ ਜਿਹੜਾ ਮਿਹਲ ਚੌਕਸੀ ਹੈਗਾ ਇਹ ਅਜੇ ਤੱਕ ਇਹਦੀ ਕੋਈ ਖ਼ਬਰ ਨਹੀਂ ਮਿਲੀ ਹੈਗੀ ਕਿੱਥੇ ਆ ਕੀ ਕਰ ਰਿਹਾ ਕਿੱਥੇ ਗਿਆ ਮਰ ਗਿਆ ਜਿਉਂਦਾ ਹੈ ਪਤਾ ਬਾਅਦ 'ਚ ਲੱਗੇਗਾ ਜਾਂ ਕਿਸੇ ਹੋਰ ਮੁਲਕ ਚਲਾ ਗਿਆ ਕਿਉਂਕਿ ਇੱਥੋਂ ਤਾਂ ਉਹ ਚਲਾ ਗਿਆ ਸੀ ਨਾ ਪਲਾਨ ਕਰਕੇ ਪੈਸੇ ਲੁੱਟ ਕੇ ਅਟਿੰਗਾ ਵਿੱਚ ਚਲਾ ਗਿਆ ਸੀਗਾ ਵੈਸੇ ਤਾਂ ਅਟਿੰਗਾ ਨੂੰ ਚਾਹੀਦਾ ਸੀ ਕਿ ਭਾਰਤ ਦੇ ਹਵਾਲੇ ਕਰਦੇ ਪਰ ਉਹਦਾ ਆਪਣਾ ਇੱਕ ਸੁਤੰਤਰ ਮੁਲਕ ਹੈਗਾ ਉਹ ਵਿਸ਼ਵ ਦੇ ਕਿਸੇ ਵੀ ਧਾਰਨਾ ਦੇ ਵਿੱਚ ਆਉਂਦਾ ਨਹੀਂ ਗਾ ਚਾਵਲਾ ਸਾਹਿਬ ਕੋਰੋਨਾ ਸੰਕਟ ਦੇ ਸਮੇਂ ਦਰਮਿਆਨ ਦੇਸ਼ਾਂ ਵਿਦੇਸ਼ਾਂ ਵਿੱਚੋਂ ਸਪਲੀਮੈਂਟ ਦਵਾਈਆਂ ਔਰ ਵੈਕਸੀਨ ਪੈਸੇ ਦੀ ਬਹੁਤ ਵੱਡੀ ਤਾਦਾਦ ਦੇ ਵਿੱਚ ਮਦਦ ਕੀਤੀ ਗਈ ਹੈ ਉਹਦੇ ਬਾਵਜੂਦ ਵੀ ਸਵੇਰ ਤੁਸੀਂ ਖਬਰ ਸੁਣਾ ਕੇ ਗਏ ਹੋ ਕਿ ਅਖਬਾਰ ਨੇ ਖੁਲਾਸਾ ਕੀਤਾ ਕਿ ਕੋਰੋਨਾ ਸੰਕਟ ਕਾਰਨ ਭਾਰਤੀ ਸਰਕਾਰ ਜੋ ਇਸ ਵਕਤ ਨਰਿੰਦਰ ਮੋਦੀ ਸਾਹਿਬ 76 ਅਰਬ ਦਾ ਉਹਨਾਂ ਨੇ ਜਿਹੜਾ ਹੈ ਕਰਜ਼ਾ ਲਿਆ ਹੈ ਜੀ ਕੀ ਉਹਦੇ ਬਾਰੇ ਹੋਰ ਵੀ ਕਿਸੇ ਮੀਡੀਆ ਨੇ ਖਬਰ ਲਾਈ ਹੈ ਜਾਂ ਇੱਕੋ ਹੀ ਅਖਬਾਰ ਨੇ ਉਹ ਜਿਹੜੀ ਹੈ ਖਬਰ ਲਾਈ ਡਿਟੇਲ ਦਿੱਤੀ ਹੈ ਕਿ ਹੋਰ ਵਾਰ ਨੂੰ ਵੀ ਪਤਾ ਲੱਗਾ ਕਿ ਇਹ ਇੱਕ ਯਾਰ ਕਰਜ਼ਾ ਲਿਆ ਭਾਰਤ ਨੇ ਪਾਕਿਸਤਾਨ ਜਦੋਂ ਕਿਤੇ ਕਰਜ਼ਾ ਲੈਂਦਾ ਜਾਂ ਪਾਕਿਸਤਾਨ ਤੋਂ ਕਰਜ਼ੇ ਦੀਆਂ ਕਿਸ਼ਤਾਂ ਨਹੀਂ ਦੇ ਹੁੰਦੀਆਂ ਤੇ ਉਹ ਬੜੀ ਵੱਡੀ ਵੱਡੀ ਖਬਰ ਜਿਹੜੀ ਅਖਬਾਰਾਂ ਛਾਪਦੀਆਂ ਨੇ ਸਾਡੀਆਂ ਭਾਰਤ ਦੀਆਂ ਵੀ ਮੇਨਸਟ੍ਰੀਮ ਮੀਡੀਆ ਵੀ ਬੜੀ ਉਹ 'ਤੇ ਚਰਚਾ ਕਰਦਾ ਕਿ ਇਹ ਜਿਹੜਾ ਤੁਸੀਂ 76 ਅਰਬ ਦੀ ਸਵੇਰੇ ਗੱਲ ਕੀਤੀ ਸੀਗੀ ਵੀ ਕੋਰੋਨਾ ਸੰਕਟ ਦਰਮਿਆਨ ਇਹ ਮਾਲੀ ਮਦਦਾਂ ਦੇ ਬਾਵਜੂਦ ਵੀ ਵਿਸ਼ਵ ਬੈਂਕ ਨੇ ਵੀ ਜਿਹੜਾ ਦਿੱਤਾ ਉਹਦੇ ਬਾਵਜੂਦ ਵੀ ਇਹ ਕਰਜ਼ਾ ਲਿਆ ਗਿਆ ਅਤੇ ਕੀ ਇਹ ਸੂਬਿਆਂ ਨੂੰ ਦਿੱਤਾ ਜਾਵੇਗਾ ਇਹਦੀ ਕਿਵੇਂ ਵਰਤੋਂ ਕੀਤੀ ਜਾ ਰਹੀ ਹੈ ਹੋਰ ਵੀ ਅਖਬਾਰਾਂ ਨੇ ਕੋਈ ਦਿੱਤੀ ਹੈ ਖਬਰ ਜਾਂ ਇੱਕ ਹੀ ਅਖਬਾਰ ਦੀ ਖਬਰ ਹੈ ਇਸ ਸੰਬੰਧ ਵਿੱਚ ਚਾਵਲਾ ਸਾਹਿਬ ਮੈਂ 7-8 ਅਖਬਾਰ ਪੜ੍ਹਿਆ ਸਵੇਰੇ ਉੱਠ ਕੇ ਮੈਨੂੰ ਕਿਸੇ ਅਖਬਾਰ ਦੇ ਵਿੱਚ ਕੋਈ ਖਾਸ ਗੱਲ ਲੱਗੀ ਰਹੇ ਇਹਦੇ ਮਾਮਲੇ ਵਿੱਚ ਹਾਂ ਯੂਟਿਊਬ ਦੇ ਵਿੱਚ ਕੋਈ ਯੂਟਿਊਬਰ ਬੰਦਾ ਹੈਗਾ ਉਸਨੇ ਇਸ ਸੰਬੰਧ ਵਿੱਚ ਜ਼ਿਕਰ ਕੀਤਾ ਹੈਗਾ ਆਪਣੀ ਗੱਲਬਾਤ ਦੇ ਵਿੱਚ ਤੇ ਪਰ ਕਿਤੇ ਅਖਬਾਰ ਵਿੱਚ ਲੱਗੀ ਮੈਨੂੰ ਕਿਤੇ ਹੋਰ ਅਖਬਾਰ 'ਚ ਲੱਗੀ ਵੀ ਗੱਲ ਆਈ ਤੇ ਇਸ ਸੰਬੰਧ ਵਿੱਚ ਦੇਖੋ ਆ ਜਾਣੀਆਂ ਦੇਖੋ ਇਹੋ ਜਿਹੀਆਂ ਗੱਲਾਂ ਦਾ ਕਾਫੀ ਗੱਲਾਂ ਭਾਰਤ ਸਰਕਾਰ ਵੱਲੋਂ ਕੀਤੀਆਂ ਜਾ ਰਹੀਆਂ ਚਾਵਲਾ ਸਾਹਿਬ ਉਹ ਬਹੁਤ ਕੁਝ ਅਖਬਾਰਾਂ ਵਿੱਚ ਨਹੀਂ ਆ ਰਿਹਾ ਬਹੁਤ ਕੁਝ ਨਹੀਂ ਆ ਰਿਹਾ ਅਖਬਾਰਾਂ ਦੇ ਵਿੱਚ ਕੁਝ ਜਿਹਨੂੰ ਪਤਾ ਲੱਗ ਗਿਆ ਸੋਰਸ ਆ ਗਿਆ ਬੰਦੇ ਕੋਲੇ ਮਿਲ ਗਿਆ ਉਹ ਸੋਰਸ ਨੇ ਦੱਸਤਾ ਉਹਨੂੰ ਤੇ ਇਹ ਤੁਸੀਂ ਕਹਿ ਰਹੇ ਸੀ ਆਇਆ ਸੀ ਕੁਐਸਚਨ ਕਿ ਵਿਸ਼ਵ ਬੈਂਕ ਨੇ ਇਹਦਾ ਕੋਈ ਖੁਲਾਸਾ ਕੀਤਾ ਹੈ ਉਹਨੇ ਕੀਤਾ ਖੁਲਾਸਾ ਕਿ ਉਹਨੇ ਵਿਸ਼ਵ ਬੈਂਕ ਨੇ ਸਗੋਂ ਆਪਣਾ ਪੱਖ ਵਿਸ਼ਵ ਬੈਂਕ ਤੋਂ ਪੱਖ ਲਿਆ ਉਹਨਾਂ ਨੇ ਸਗੋਂ ਜਿਹੜਾ ਕਿ ਅਖਬਾਰ ਦੇ ਮਾਲਕ ਦੇ ਅਖਬਾਰ ਹੈ ਜੇ ਤੁਸੀਂ ਗੂਗਲ ਬਾਬੇ ਨੂੰ ਪੁੱਛੋ ਕਿ ਵਰਲਡ ਬੈਂਕ ਦੇ ਕੋਲੋਂ ਕੀ ਇੰਡੀਆ ਨੇ ਰੀਸੈਂਟਲੀ ਇੰਨਾ ਅਮਾਉਂਟ ਕਰਜ਼ੇ ਇਹ ਦੇਖਣੀ ਬਣਦੀ ਹੈ ਗੱਲ ਇਹ ਜਿੱਦਾਂ ਕੋਈ ਜਾਂਚ ਕਰਦੇ ਆਪਾਂ ਗੂਗਲ ਬਾਬੇ ਕੋਲ ਸ਼ਾਇਦ ਪਿਆ ਹੋਵੇ ਇਸ ਮੁੱਦੇ ਤੇ ਮਤਲਬ ਜੇ ਵਰਲਡ ਬੈਂਕ ਨੇ ਖੁਲਾਸਾ ਕੀਤਾ ਜਾਂ ਉਹਨਾਂ ਨੇ ਖੁਲਾਸਾ ਤੱਥਾਂ ਦੇ ਆਧਾਰ ਤੇ ਕੀਤਾ ਜਾਂ ਉਹ ਅਖਬਾਰ ਵਾਕਿਆ ਹੀ ਉਹਦੀ ਮਤਲਬ ਹੈ ਮਾਨਤਾ ਹੈ ਜਾਂ ਉਹਨੇ ਕਿਸੇ ਸੋਰਸ ਦੇ ਹਿਸਾਬ ਨਾਲ ਲਿਆ ਕਿ 76 ਅਰਬ ਕੋਈ ਛੋਟੀ ਜਿਹੀ ਅਮਾਊਂਟ ਨਹੀਂ ਹੈ ਤੇ ਇਹ ਕੋਰੋਨਾ ਸੰਕਟ ਨੂੰ ਦੂਰ ਕਰਨ ਵਾਸਤੇ ਜੇਕਰ ਭਾਰਤੀ ਸਰਕਾਰ ਨੇ ਲਿਆ ਤਾਂ ਬਹੁਤ ਵੱਡਾ ਹੈ ਸਵਾਲ ਤਾਂ ਬਾਕੀ ਮੀਡੀਆ ਨੂੰ ਵੀ ਕਰਨੇ ਬਣਦੇ ਨੇ ਜੇ ਲਿਆ ਤਾਂ ਕਿੱਥੇ ਕਿੱਥੇ ਵੰਡਿਆ ਜਾਵੇਗਾ ਕਿੱਥੇ ਕਿੱਥੇ ਖਰਚਿਆ ਜਾਵੇਗਾ ਕੀ ਹੋਸਪਿਟਲ ਬਣਾਏ ਜਾ ਰਹੇ ਨੇ ਜਾਂ ਲੋਕਾਂ ਨੂੰ ਫ੍ਰੀ ਵੈਕਸੀਨ ਦਿੱਤੀ ਜਾ ਰਹੀ ਹੈ ਸੋ ਵਗੈਰਾ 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 ਚਲੋ ਵਾਪਸ ਪੰਜਾਬ ਆ ਜਾਂਦੇ ਆਪਾਂ ਵੋਇਸ ਆਫ ਸਿਟੀ 30-20 ਲਾਜ਼ਮੀ ਕਿਸਮ ਦੇ ਵੱਡੇ ਮੰਚ ਤੇ ਖਬਰ ਆ ਜਾਣੀ ਹੈ ਪੱਕਾ ਆ ਜਾਣੀ ਜਦੋਂ ਕੋ ਸ਼ੁਰੂ ਹੁੰਦੀ ਹੈ ਗੱਲ ਨਾ ਲਾਜ਼ਮੀ ਆ ਜਾਣੀ ਹੁੰਦੀ ਹੈ ਇਹ ਵੀ ਜਿਹੜਾ ਵੱਡਾ ਮੰਚ ਹੈਗਾ ਕੋਈ ਛੋਟਾ ਮੋਟਾ ਮੰਚ ਜਿਹੜਾ ਕਿ ਖਬਰ ਲੱਗੀ ਹੈ ਪੁੱਛਤਾ ਹੈ ਭਾਰਤ ਪੁੱਛਤਾ ਹੈ ਭਾਰਤ ਨਹੀਂ ਪੁੱਛਿਆ ਕਿ 76 ਅਰਬ ਜੀ ਮੋਦੀ ਸਾਹਿਬ ਤੁਸੀਂ ਲਿਆ
बताइए जरा पूछता है कि लिया कि नहीं लिया। जे एक अखबार ने खबर छापी है तो वह अखबार दे मतलब सौर सोर्स होणगे। वर्ल्ड विश्व बैंक ने जे इहदा खुलासा कीता है तो फिर विश्व बैंक भी जवाब दे है कि नहीं। संभावना है चावला साहब, देखो एनडीटीवी वालों भी प्राइम टाइम से आ सकता है, 24 जिहड़ा चैनल हैगा उहदे विच भी आ सकता है, होर बहुत सारे मंच आ सकदा है, आएगा डेफिनेटली। बड़ा वड्डा मुद्दा चावला साहब, कोई छुपण वाला नहीं है, ना छुप सकेगा यह, क्योंकि आपां इत्थे कबीर साहब का आम तौर पर दोहा बोलिया करते हैं जी जी, कहत कबीर कब लग रहे रूह च पेटे आ, अग नहीं कद रूह च पेटी रह सकती, आउंदी आ जाती आ जाएगा बाहर। चलो मनप्रीत बादल उन्होंने कहा है कि GST मामले में केंद्रीय वित्त मंत्री बई आप लैटर लिखा की कहना चाहोगे? बिल्कुल चौड़ा लिखा वित्त मंत्री लैटर उन्होंने, इस तो पहले थोड़ा मैं नूगर बाबा की गल कर रहा, एक तो जी बिजनेस हिंदी है भी आ गया लोन लिया इन्होंने, जी बिजनेस एक जनसत्ता है, जनसत्ता है $76 billion ਭੁਲੇਖਾ ਨਾ ਰਹੇ, ਤਾਂ ਕਰਕੇ ਥੋੜਾ ਗੂਗਲ ਵਾਲੇ ਵੱਲ ਧਿਆਨ ਤੁਸੀਂ ਕਿਹਾ ਤੇ ਮਾਰਨਾ ਪੈਗਾ ਚਾਵੜਾ ਸਾਹਿਬ। ਤੇ ਮਨਪ੍ਰੀਤ ਸਿੰਘ ਬਾਦਲ ਨੇ GST ਵਾਲੀ ਵਿੱਤ ਮੰਤਰੀ ਸੀਤਾਰਮਨ ਨੂੰ ਚਿੱਠੀ ਲਿਖੀ ਹੈ, ਮੀਟਿੰਗ ਹੋਣੀ ਆ 8 ਮਹੀਨੇ ਬਾਅਦ GST ਮਾਮਲੇ ਵਿੱਚ ਭਾਰਤ ਦੇ ਸੂਬਿਆਂ ਦੇ ਵਿੱਤ ਮੰਤਰੀਆਂ ਦੇ ਨਾਲ, GST सही तरीके पहुंच गया कि नहीं पहुंचे सूबे में, इस संबंध में मनप्रीत बादल ने कहा कि तुम जो सब लैटर जो एजेंडा लिखा मीटिंग का बहुत कुछ स्पष्ट नहीं है, बहुत तुम उसको अस्पष्ट रखा गया, जिदा कि सू लगता है भी कोई करोना वास्ते करोना लहर के चल रही है सू कोई लाभ मिलने वाला नहीं है। GST के मामले में स्पष्ट एजेंडा हो, GST राजा मिल रही है तो वह GST दिखती जाए ना ही ना कि ਜਿਹੜਾ ਏਜੰਡੇ ਵਿੱਚ ਸਪਸ਼ਟ ਨਹੀਂ ਕੀਤਾ। ਚਿੱਠੀ ਲਿਖੀ ਆ ਤੇ ਉਹਦੇ ਬਾਰੇ ਖੈਰ ਚਿੱਠੀ ਵਿੱਚ ਕੀ ਕਹਿਣਾ ਇਸ ਤਰ੍ਹਾਂ ਮੈਨੇ ਵੱਖਰੀ ਗੱਲ ਹੈ, ਪਰ ਮਨਪ੍ਰੀਤ ਸਿੰਘ ਬਾਦਲ ਦੀ ਇਹ ਲਿਖੀ ਹੋਈ ਚਿੱਠੀ ਇਹ ਸਪਸ਼ਟ ਕਰਦੀ ਹੈ ਕਿ ਕੇਂਦਰ ਸਰਕਾਰ ਰਾਜਾਂ ਨੂੰ GST ਦਾ ਰਕਮ ਜਿਹੜੀ ਦੇਣੀ ਪੈਂਦੀ ਦੇਣੀ ਚਾਹੀਦੀ ਉਹਨੂੰ ਉਹ ਦੇ ਰਹੇ ਪੂਰੀ ਤਰ੍ਹਾਂ। ਦੋ ਮੁੱਦੇ ਬੜੇ ਖਤਰਨਾਕ ਤਰੀਕੇ ਨਾਲ ਚਰਚਾ ਵਿੱਚ ਆਏ ਸੀਗੇ ਭਾਰਤ ਨੂੰ, ਕਿਹਾ ਸੀ ਲੋਕਾਂ ਨੇ ਵੀ ਜਿਹੜੇ ਇਕਨੋਮਿਸਟ ਲੋਕ ਹੈਗੇ ਆ ਉਹਨਾਂ ਨੇ ਕਿਹਾ ਸੀ ਕਿ GST ਇੱਕ ਨੋਟਬੰਦੀ, ਦੋ ਮੁੱਦੇ ਭਾਰਤ ਦੀ ਇਕਨੋਮੀ ਨੂੰ ਹੇਠਾਂ ਸੁੱਟਣ ਵਾਸਤੇ ਬੜੇ ਖਤਰਨਾਕ ਮੁੱਦੇ ਸੀਗੇ ਚਾਵੜਾ। कांग्रेस के सूबा प्रधान ने सुनील जाखड़ उन्होंने बयान आया है, कहा कि केंद्रीय सियासी पार्टियां नरेंद्र मोदी नू गद्दियों लाने लई मुहिम वढ़न, की नजरिया तुहाडा? वैसे तो चावला साहब कोई डेमोक्रेटिक तरीके नाल जो बंदा प्रधानमंत्री बन गया तो उसके कोल पूरा बहुमत हैगा, उसनू नहीं ला सकते गद्दी तो। सुनील जाखड़ ने बयान दिता सारिया केंद्रीय जिहड़ी के पार्टियां हैगियां ने ਜਿਹੜੀਆਂ ਭਾਰਤ ਭਰ ਦੀਆਂ ਪਾਰਟੀਆਂ ਨੇ ਸਭ ਨੂੰ ਕਿਹਾ ਕਿ ਉਹਦੇ ਖਿਲਾਫ਼ ਪ੍ਰਸਤਾਵ ਲੈ ਕੇ ਆਓ, ਵਿਰੋਧ ਪ੍ਰਸਤਾਵ ਲੈ ਕੇ ਆਓ ਮੋਦੀ ਦੇ ਵਿਰੁੱਧ ਸਾਰੇ, ਤਾਂ ਕਿ ਉਸਨੂੰ ਇਹ ਉਤਾਰਿਆ ਜਾ ਸਕੇ ਗੱਡੀ ਤੋਂ, ਜੇ ਕੋਈ ਬੰਦਾ ਦੇਸ਼ ਪ੍ਰਤੀ ਗਲਤ ਕੰਮ ਕਰ ਰਿਹਾ ਤਾਂ ਉਹਨੂੰ ਗੱਡੀ ਤੋਂ ਉਤਾਰਿਆ ਜਾ ਸਕਦਾ। ਇਸ ਤਰੀਕੇ ਨਾਲ ਉਹਨਾਂ ਨੇ ਕਿਹਾ, ਸੋਨੀਆ ਗਾਂਧੀ ਮੋਦੀ ਨੇ ਚਿੱਠੀ ਲਿਖੀ ਹੈ ਵੀ ਇੱਦਾਂ ਦਾ ਕੀਤਾ ਜਾ ਸਕਦਾ ਆਪਾਂ ਨੂੰ ਸੁਨੀਲ ਜਾਖੜ ਵੱਲੋਂ। ਮੈਂ ਸੁਨੀਲ ਜਾਖੜ ਕੇਂਦਰੀ ਹਾਈਕਮਾਂਡ ਦੇ ਵਿੱਚ ਬੜਾ ਛੋਟਾ ਬੰਦਾ ਹੈਗਾ, ਜੇਕਰ ਆਪਾਂ ਕਾਂਗਰਸ ਦੀ ਕੇਂਦਰੀ ਹਾਈਕਮਾਂਡ ਬਾਰੇ ਸੋਚੀਏ, ਪਰ ਉਸ ਵੱਲੋਂ ਸੁਝਾਅ ਦਿੱਤਾ ਗਿਆ ਹੈ। ਭਾਰਤ ਲੋਕਤੰਤਰਿਕ ਮੁਲਕ ਹੈਗਾ, ਮੇਰੇ ਖਿਆਲ 'ਚ ਮੈਂ ਕਿਤੇ ਨਹੀਂ ਇਸ ਬਾਰੇ ਜ਼ਿਕਰ ਸੁਣਿਆ ਕਿ ਲੋਕਤੰਤਰ ਦੇ ਵਿੱਚ ਪ੍ਰਧਾਨ ਮੰਤਰੀ ਨੂੰ ਪਹਿਲਾਂ ਹਟਾਇਆ ਜਾ ਸਕਦਾ। ਹਾਂ ਕੋਈ ਵੱਡੀ ਗੱਲ ਹੋਵੇ, ਕੋਈ ਵੱਡਾ ਬੜਾ ਵੱਡਾ ਕੰਮ ਖਰਾਬ ਹੋ ਗਿਆ ਹੋਵੇ ਤਾਂ ਸੰਵਿਧਾਨ 'ਚ ਹੈਗਾ ਵੀ ਜੇ ਪ੍ਰਧਾਨ ਮੰਤਰੀ ਬਿਲਕੁਲ ਹੀ ਸੁਧਾਰ ਵਿਰੋਧੀ ਕਾਰਵਾਈ ਕਰ ਰਿਹਾ ਹੋਵੇ, ਕਾਲਤ ਵੀ ਹੋ ਜਾਵੇ, ਤਾਂ ਉਸ ਸੰਬੰਧ ਵਿੱਚ ਸੁਪਰੀਮ ਕੋਰਟ ਜਾ ਸਕਦਾ, ਉਸ ਸੰਬੰਧ ਵਿੱਚ ਰਾਸ਼ਟਰਪਤੀ ਕੋਲ ਵੀ ਕੀਤੀ ਸੀ ਅਪੀਲ। ਪਰ ਏਦਾਂ ਵੀ ਹੈਗਾ ਕਿ ਸਿਆਸੀ ਪਾਰਟੀਆਂ ਇਕੱਠੇ ਹੋ ਕੇ ਉਹਨੂੰ ਮੋਦੀ ਨੂੰ ਜਾਂ ਪ੍ਰਧਾਨ ਮੰਤਰੀ ਨੂੰ, ਸਿਆਸੀ ਪਾਰਟੀਆਂ ਇਕੱਠੀਆਂ ਹੋ ਕੇ ਆਉਣ ਵਾਲੇ ਚੋਣਾਂ ਦੇ ਵਿੱਚ ਕੋਈ ਇਹੋ ਜਿਹਾ ਮੰਚ ਤਿਆਰ ਕਰਨ ਤੇ ਫਿਰ ਗੱਲ ਬਣਦੀ ਹੈ। ਜੇ ਇਸ ਤਰੀਕੇ ਨਾਲ ਤੁਸੀਂ ਕਹਿ ਰਹੇ ਹੋ ਕਿ ਉਹ ਤਾਂ ਕਈ ਮੁਸ਼ਕਲ ਹੈ, ਚਲੋ ਚੋਣਾਂ ਦੀ ਤਿਆਰੀ ਲਈ ਜੂਨ ਮਹੀਨੇ ਦੇ ਵਿੱਚ ਅਮਿਤ ਸ਼ਾਹ ਆ ਰਹੇ ਨੇ ਪੰਜਾਬ, ਕੜਕਦੀ ਗਰਮੀ ਦੇ ਵਿੱਚ ਕੜਕਦਾਰ ਭਾਸ਼ਣ ਕਰਨਗੇ, ਕੀ ਕਹਿਣਾ ਚਾਹੋਗੇ?
ਦਲਿਤਾਂ ਦੇ ਨਾਲ ਜਿਹੜਾ ਕਿ ਚੱਲ ਰਿਹਾ ਵਾਹ ਵਾਸਤਾ ਤੇ ਉਹ ਸੰਬੰਧ ਵਿੱਚ ਭਾਜਪਾ ਪੰਜਾਬ ਦੇ ਵਿੱਚ ਕਾਫੀ ਕੁਝ ਕਰਨਾ ਚਾਹੁੰਦੀ ਹੈ ਕਿ ਪੰਜਾਬ ਚ ਆਪਾਂ ਰਾਜ ਲੈ ਕੇ ਆਈਏ। ਪੰਜਾਬ ਇੱਕ ਇਹੋ ਜਿਹਾ ਸੂਬਾ ਜਿੱਥੇ ਕਿ ਸਿੱਖਾਂ ਨੂੰ ਵੱਧ ਕਿਹਾ ਜਾਂਦਾ ਹੈ, ਭਾਵੇਂ ਉਹ ਗੱਲ ਵੱਖ ਹੈ ਕਿ ਬਹੁਤ ਸਾਰੇ ਚਿਹਰੇ ਹੁਣ ਪਰਨੀਆਂ ਧਾਰੀ ਵੀ ਨਜ਼ਰ ਆਉਂਦੇ ਆ ਤੇ ਪਰ ਉਹਨਾਂ ਅੰਦਰੋਂ ਸਿੱਖੀ ਮਰ ਚੁੱਕੀ ਆ। ਅਮਿਤ ਸ਼ਾਹ ਉਹਦਾ ਉਸ ਤਰੀਕੇ ਨਾਲ ਪੰਜਾਬ ਨੂੰ ਕਿਵੇਂ ਕਬਜ਼ੇ ਕੀਤਾ ਜਾ ਸਕਦਾ? ਇੱਕ ਅੰਗਰੇਜ਼ ਨੇ ਮਨਾਪੁਰ ਕਿਤਾਬ ਮੈਨੂੰ ਪਈ ਆ ਉਹਦੀ ਕਾਸਟ ਇਨ ਇੰਡੀਆ, ਇਹ ਕਿਤਾਬ ਉਹਨੇ ਸਰਚ ਕੀਤੀ ਸੀ ਭਾਰਤ ਦੀ ਜਾਤਾਂ ਉੱਤੇ, ਅੰਗਰੇਜ਼ੀ ਕਿਤਾਬ ਭਾਸ਼ਾ ਭਾਗ ਨੂੰ ਛਾਪੀ ਆ, ਪੰਜਾਬ ਭਾਸ਼ਾ ਭਾਗ ਛਾਪੀ ਹੋਈ ਹੈ ਤੇ ਉਸ ਕਿਤਾਬ ਦੇ ਵਿੱਚ ਉਹਨੇ ਵੱਖ ਵੱਖ ਜਾਤਾਂ ਉੱਤੇ ਬੜੀ ਅਧਿਐਨ ਕੀਤਾ ਸੀਗਾ ਉਸ ਬੰਦੇ ਨੇ। ਉਹ ਕਿਤਾਬ ਅੱਜ ਵੀ ਰੈਲੀਵੈਂਟ ਹੈਗੀ ਆ, ਅੱਜ ਵੀ ਜੇਕਰ ਉਹ ਬੰਦਾ ਕਿਤਾਬ ਨੂੰ ਪੜ੍ਹਦਾ ਹੈ ਤਾਂ ਉਹ ਪਤਾ ਲੱਗਦਾ ਵੀ ਕਿਹੜੀ ਜਾਤ ਦਾ ਕੀ ਸਿਸਟਮ, ਕਿਹੜੀ ਜਾਤ ਕਿਵੇਂ ਚੱਲਦੀ ਹੈ। ਬੜੀ ਕਮਾਲ ਦੀ ਬੜੀ ਵੱਡੀ ਕਿਤਾਬ ਆ ਉਹ, ਕਮਾਲ ਜੇ ਕਰਦੇ ਅੰਗਰੇਜ਼ਾਂ ਦਾ ਆਪਣਾ ਸਿਸਟਮ ਸੀਗਾ, ਉਹਨਾਂ ਨੇ ਆਪਣੇ ਤਰੀਕੇ ਨਾਲ ਫੌਜ ਕਰਾਈ ਜੀ ਜੀ। ਤੇ ਉਸਦੇ ਤਹਿਤ ਜਿਹੜਾ ਜ਼ਿਮੀਦਾਰ ਸੀਗਾ, ਜੱਜਾ ਤਬਕਾ ਸੀਗਾ, ਉਸ ਨੂੰ ਆਪਣੇ ਕਬਜ਼ੇ 'ਚ ਕਰਨ ਵਾਸਤੇ ਅੰਗਰੇਜ਼ਾਂ ਨੇ ਇੱਕ ਗੇਮ ਖੇਡੀ ਸੀਗੀ, ਐਕਟ ਇੰਤਕਾਲ ਇਰਾਜੀ ਉਹਦਾ ਨਾਂ ਸੀਗਾ, ਉਹ ਲਾਗੂ ਕੀਤਾ ਗਿਆ ਸੀ ਖਾਸ ਕਰ ਕਿਸਾਨਾਂ ਦੇ ਜਿਹੜੇ ਜ਼ਿਮੀਦਾਰ ਵੱਡੇ ਜਿਹਨਾਂ ਕੋਲ ਆਪਣੀ ਜ਼ਮੀਨ ਆ ਉਹਨਾਂ ਨੂੰ ਵੱਧ ਸੂਬਾ ਦੇਣ ਵਾਸਤੇ ਐਕਟ ਸੀਗਾ ਉਹ, ਤਾਂ ਕਰਕੇ ਤਾਂ ਕਿ ਕਿਸਾਨਾਂ ਨੂੰ ਜਿਹੜੇ ਕਿ ਜ਼ਿਮੀਦਾਰ ਜਿਹੜਾ ਜ਼ਮੀਨ ਹੈਗੀ ਆ ਉਹਨਾਂ ਨੂੰ ਅੰਗਰੇਜ਼ ਆਪਣੇ ਪੱਕ 'ਚ ਕਰ ਲਵੇ। ਉਹਦੀ ਵਿਰੋਧ ਤਾਂ ਕੀਤੀ ਸੀ ਡਾਕਟਰ ਅੰਬੇਦਕਰ ਨੇ ਬੜੇ ਵੱਡੇ ਪੱਧਰ ਤੇ ਵੀ ਤੁਸੀਂ ਨਾ ਲਿਓ ਤੁਹਾਨੂੰ ਪਾੜਨਾ ਚਾਹੁੰਦੀ ਆ ਅੰਗਰੇਜ਼ ਸਰਕਾਰ, ਪਰ ਉੱਥੇ ਇਸ ਐਕਟ ਤਹਿਤ ਵੱਡੇ ਜ਼ਿਮੀਦਾਰਾਂ ਨੇ ਡਾਕਟਰ ਅੰਬੇਦਕਰ ਦੀ ਮੀਟਿੰਗ ਦੇ ਵਿੱਚ ਅੰਮ੍ਰਿਤਸਰ ਆਏ ਸੀ ਡਾਕਟਰ ਅੰਬੇਦਕਰ, ਅੰਮ੍ਰਿਤਸਰ ਦੇ ਵਿੱਚ ਵੱਡੇ ਜ਼ਿਮੀਦਾਰਾਂ ਨੇ ਕਹਿ ਤਾ ਸੀਗਾ ਅਸੀਂ ਵੀ ਇਸ ਤਾਂ ਮੰਨਾਂਗੇ ਜੀ, ਸਾਨੂੰ ਸੋਲਡਰ ਦੇ ਸਰਕਾਰ ਸਿੰਘ ਨਾਲ ਲਈਏ, ਉਹਨਾਂ ਨੇ ਪਿੱਛੇ ਹਟ ਗਏ ਸੀਗੇ ਡਾਕਟਰ ਅੰਬੇਦਕਰ ਦੀ ਗੱਲ ਤੋਂ। ਉਸੇ ਤਹਿਤ ਪੰਜਾਬ ਦੇ ਵਿੱਚ ਇੱਕ ਜਿਹੜਾ ਖੜਾ ਕੀਤਾ ਜਾ ਰਿਹਾ ਦਲਿਤ ਮੂਵਮੈਂਟ, ਦਲਿਤ ਸਿਸਟਮ ਖੜਾ ਕੀਤਾ ਜਾ ਰਿਹਾ ਸਾਰੀਆਂ ਪਾਰਟੀਆਂ ਵੱਲੋਂ, ਕਾਂਗਰਸ ਵੱਲੋਂ ਵੀ ਤੇ ਜਿਹੜਾ ਕਿ ਹੈਗਾ ਸ਼੍ਰੋਮਣੀ ਅਕਾਲੀ ਦਲ, ਬੀਜੇਪੀ ਨੇ ਸ਼ੁਰੂ ਕੀਤਾ ਹੈ ਕਿ ਇੱਥੇ ਮੁੱਖ ਮੰਤਰੀ ਬਣਾਇਆ ਜਾਵੇ ਦਲਿਤ ਮੁੱਖ ਮੰਤਰੀ। ਉਹ ਇੱਕ ਵੱਖਰਾ ਸੈਗਮੈਂਟ ਖੜਾ ਕਰਕੇ ਭਾਰਤ ਵਿੱਚ ਪੰਜਾਬ ਵਿੱਚ ਇੱਕ ਦਫਾੜੀ ਸਿਸਟਮ ਲਿਆ ਰਹੀ ਆ ਉਹ, ਜਿਹਨੇ ਉਦੋਂ ਲੈ ਕੇ ਆਏ ਸੀ ਅੰਗਰੇਜ਼ ਸਰਕਾਰ, ਤੇ ਉਹ ਦਫਾੜੀ ਸਿਸਟਮ ਦੇ ਵਿੱਚ ਦਲਿਤਾਂ ਨੂੰ ਅੱਧ ਕਰਨਾ ਚਾਹੁੰਦੀ ਆ। ਵੱਡਾ ਮੁੱਦਾ ਉਦੋਂ ਸਾਹਮਣੇ ਆਇਆ ਜਦੋਂ ਗੁਰਮੇਲ ਸਿੰਘ ਨੇ ਅਰਦਾਸ ਕੀਤੀ ਤੇ ਉਸ ਵੇਲੇ ਸਿੱਖਾਂ ਅਤੇ ਦਲਿਤਾਂ ਨੂੰ ਦੋ ਥਾਵਾਂ ਤੇ ਵੰਡਤਾ ਗਿਆ, ਵੰਡਣ ਦੀ ਕੋਸ਼ਿਸ਼ ਕੀਤੀ ਗਈ, ਭਾਵੇਂ ਕਿ ਦਲਿਤ ਵੀ ਆਪਣੀ ਜਗ੍ਹਾ ਸਿਆਣੇ ਨੇ ਸਿੱਖ ਵੀ ਸਿਆਣੇ ਨੇ। ਇਹ ਪੰਜਾਬ ਦੇ ਵਿੱਚ ਕੀਤਾ ਜਾ ਰਿਹਾ ਉਸੇ ਸੰਦਰਭ ਵਿੱਚ ਅੰਮ੍ਰਿਤ ਸ਼ਾਹ ਦਾ ਗੇੜਾ ਹੈਗਾ ਜੂਨ ਦਾ, ਜੂਨ ਦੇ ਵਿੱਚ ਅੰਮ੍ਰਿਤ ਸ਼ਾਹ ਆ ਕੇ ਪੰਜਾਬ ਦੇ ਵਿੱਚ ਆਪਣੇ ਤਰੀਕੇ ਦਾ ਲੈਕਚਰ ਕਰਨਗੇ ਆਪਣੇ ਤਰੀਕੇ ਨਾਲ, ਉਹ ਕਾਫੀ ਉਹਨਾਂ ਦੀ ਵਿਸਤਾਰ ਚੱਲ ਰਹੀ ਹੋਏਗੀ ਡੈਫੀਨੇਟਲੀ, ਜਦੋਂ ਪੰਜਾਬ ਦੀ ਚੋਣਾਂ ਆ ਰਹੀਆਂ ਨੇ ਉਹ ਵੀ ਸਰਚ ਕਰ ਰਹੇ ਹੋਣਗੇ ਪੰਜਾਬ ਦੇ ਉੱਪਰ। ਤੇ ਏਦਾਂ ਪਰ ਪੰਜਾਬ ਦੇ ਵਿੱਚ ਬੀਜੇਪੀ ਕੋਈ ਏਡੀ ਕਾਮਯਾਬ ਹੋਣ ਵਾਲੀ ਪਾਰਟੀ ਨਹੀਂ ਹੈਗੀ, ਨਿਹੰਗ ਸਿੰਘ ਦੇ ਕੋਲੋਂ ਸਰਸੇ ਵਾਲੇ ਦੀ ਅਰਦਾਸ, ਸਰਸੇ ਵਾਲਾ ਪੈਰੋਲ ਤੇ ਰਿਹਾ ਹੋਣਾ, ਫਿਰ ਵਾਪਸ ਚਲ ਜਾਣਾ, ਉਹਦੀ ਅਰਦਾਸ ਹੋਣੀ, ਇੱਕ ਤਾਂ ਗੱਲ ਹੈ ਕਿ ਦੇਹ ਧਾਰੀ ਬਲਾਤਕਾਰੀ ਗੁਰੂ ਦੇ ਚੇਲੇ ਜਿਹੜੇ ਨੇ ਉਹ ਮੰਨ ਲੈਣ ਬਲਾਤਕਾਰੀ, ਇਸ ਕਰਕੇ ਕਿ ਉਹਨੂੰ ਰੇਪ ਦੇ ਕੇਸ ਵਿੱਚ ਸਜ਼ਾ ਹੋਈ ਹੈ, ਇਸ ਕਰਕੇ ਕਿਹਾ ਜਾ ਰਿਹਾ ਕਿ ਤੁਸੀਂ ਕਿਸੇ ਵੀ ਰੂਪ ਦੇ ਚਾਹੇ ਸ਼ੜਿਅੰਤਰ ਕਹਿ ਲਓ ਜਾਂ ਕੁਛ ਵੀ ਕਹਿ ਲਓ, ਅਰਦਾਸ ਤੁਸੀਂ ਜੇ ਗੁਰੂ ਗ੍ਰੰਥ ਸਾਹਿਬ ਦੇ ਸਾਹਮਣੇ ਖਲੋ ਕੇ ਕਰ ਲਈ ਹੈ, ਤੁਸੀਂ ਇੱਕ ਗੱਲ ਮੰਨ ਲਈ ਹੈ ਕਿ ਸਾਡਾ ਗੁਰੂ ਜਿਹੜਾ ਉਹ ਇੰਨਾ ਕਾਬਲ ਨਹੀਂ ਹੈ ਜਿੰਨਾ ਕਾਬਲ ਗੁਰੂ ਗ੍ਰੰਥ ਸਾਹਿਬ ਹੈ, ਉਹਦੀ ਅੱਗੇ ਅਰਦਾਸ ਇਹ ਕਰਕੇ ਕੀਤੀ ਗਈ ਹੈ ਕਿ ਮੋਦੀ ਸਾਹਿਬ ਨੂੰ ਤੁਸੀਂ ਤਾਕਤ ਬਖਸ਼ੋ। ਉੱਥੋਂ ਦੇ ਮੀਡੀਆ ਨੇ ਬੜਾ ਰੌਲਾ ਪਾਇਆ ਕਿ ਮੋਦੀ ਸਾਹਿਬ ਦੀ ਅਰਦਾਸ ਨੂੰ ਵੇਖੋ ਜੀ, ਅਰਦਾਸ ਵਿੱਚ ਮੋਦੀ ਸਾਹਿਬ ਦਾ ਨਾਂ ਲਿਆ, ਮੋਦੀ ਸਾਹਿਬ ਦਾ ਨਾਂ ਲਿਆ। ਲਓ ਮੈਂ ਇੱਥੇ ਖਲੋ ਕੇ ਖੜ ਕੇ ਅਰਦਾਸ ਕਰ ਦਿੰਦਾ ਕਿ ਭਾਰਤ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਸਾਹਿਬ ਨੂੰ ਹੇ ਸੱਚੇ ਪਾਤਸ਼ਾਹ ਧੰਨ ਧੰਨ ਵਾਹਿਗੁਰੂ, ਇੰਨਾ ਬਲ ਬਖਸ਼ੋ, ਇੰਨੀ ਤਾਕਤ ਬਖਸ਼ੋ ਕਿ ਉਹ ਦੇਸ਼ ਨੂੰ ਬੜੇ ਚੰਗੇ ਤਰੀਕੇ ਨਾਲ ਚਲਾ ਸਕਣ। ਕਿਹੜਾ ਆਵਾਜ਼ ਜਿਹੜਾ ਸਿੱਖ ਉੱਠ ਕੇ ਇਸ ਲਈ ਕਹੂਗਾ ਕਿ ਤੁਸੀਂ ਕਿਉਂ ਅਰਦਾਸ ਕਰ ਰਹੇ ਹੋ? ਭਾਰਤ ਦੇ ਪ੍ਰਧਾਨ ਮੰਤਰੀ ਵਾਸਤੇ, ਭਾਰਤ ਦੇ ਪ੍ਰਧਾਨ ਨਰਿੰਦਰ ਮੋਦੀ ਸਾਹਿਬ ਵਾਸਤੇ ਅਰਦਾਸ ਕਰਨ ਵਾਸਤੇ ਕੋਈ ਕਿੰਤੂ ਪਰੰਤੂ ਨਹੀਂ ਹੋਊਗਾ, ਕਿੱਥੇ ਵੀ ਕੀਤਾ ਜਾ ਸਕਦਾ, ਅਖੰਡ ਪਾਠ ਸਾਹਿਬ ਕਰਵਾਏ ਜਾ ਸਕਦੇ। ਪਰ ਗੱਲ ਕੀ ਹੈ, ਗੱਲ ਆਟੇ ਨਾ ਪਲੇਥਣ ਵਾਲੀ ਆ, ਗੱਲ ਉਸ ਬਲਾਤਕਾਰੀ ਸਾਧ ਸਿਰਸੇ ਵਾਲੇ ਦੀ ਜਿਹਨੇ ਇੱਕ ਕਰਮ ਕੀਤਾ ਹੈ, ਕਰਮ ਕੀਤਾ ਹੈ, ਜਿਹਨੂੰ ਸਜ਼ਾ ਮਿਲੀ ਹੈ, ਉਹਦੇ ਨਾਲ ਨਰਿੰਦਰ ਮੋਦੀ ਸਾਹਿਬ ਦੀ ਇੱਕ ਸਕ੍ਰਿਪਟ ਲਿਖ ਕੇ ਅਤੇ ਜਿਹੜਾ ਮੇਨ ਸਟ੍ਰੀਮ ਮੀਡੀਆ
चीका मार रहा वो उन्होंने समझ तो बाहर कोरे ने समझ नहीं आ रही उन्होंने वो प्रचार जिहड़ा वख वख सूबियां दे कीता जा रहा है वेखो सिख नरेंद्र मोदी के खिलाफ ने पॉइंट इज दिस मैं करदा अरदास इत्थे खलो के नरेंद्र मोदी साहब जी की चढ़ती कला वास्ते किहड़ा कोई भी किसी को भी करा लो किसी गुरुद्वारा साहब करा लो तुसीं भी असीं अरदास करना चाहुंदे भाजपा ही अरदास करना चाहुंदे ने अखंड पाठ साहब रखाउणा चाहुंदे ने गुरु ग्रंथ साहब अगे दोजड़ी करना चाहते हैं कि हे वाहगुरु सच्चे पातशाह साढ़े प्रधानमंत्री समत बख्शो चढ़दियाँ कला बख्शो तंदुरुस्तियां बख्शो इन्नी ताकत बख्शो कि देश में बड़े चंगे तरीके चला यही यही अरदास का मतलब सी ना उहदा बिल्कुल किहड़ा चैलेंज करूंगा कोई नहीं करूंगा बिठा के गल करो अकाल तख्त साहब का मामला मतलब अकाल तख्त साहब की वग्या कर रहे हो सावला साहब खैरा नहीं वे बहुत बहुत शुक्रिया थैंक यू वेरी मच तुसी सुन रहे हो चावला न्यूज़ नेटवर्क टोरंटो CNN टोरंटो।